ਬਾਕੀ ਜਨਾਬ ਅੱਗੇ ਤੱਕੋ ਤੁਸੀਂ ਇਹ ਖੁਸ਼ਕ ਮੇਵਿਆਂ ਨਹੀਂ ਜਨਾਬ ਗੱਡੀ ਖਲਤੀ ਹੈ ਸਬਜ਼ੀਆਂ ਹੈ ਫਰੂਟ ਨਹੀਂ ਰੇੜੀਆਂ ਨੇ ਇਹ ਰਕਸ਼ਾ ਸਟੈਂਡ ਹੈ ਸਰਾਏ ਅਲਮਗੀਰ ਨਾਲ ਰਕਸ਼ਾ ਸਟੈਂਡ ਹੈ ਜੀ ਇਹ بسم اللہ الرحمن الرحیم السلام علیکم میں عامر تسی اپنا یوٹیوب چینل عامر وکاس افیشل تکن اگے ہو امید کرنا سارے پین پرا ٹھیک ٹھاک ہو سو اللہ کا میری دعا ہے کہ اللہ تعالیٰ سنگی ڈیروں خوش نصیب فرمائے اللہ تعالیٰ سنگی دعا جانا چاہے کامیابیاں عطا فرمائے اس نیک دعا نال اج نی ویڈیو نا آغاز کرنے ہاں اج میں ایک اور نئی ویڈیو لے کے سارے پین پراواں دی خدمت وچ حاضر ہاں ਅੱਜ ਮੈਂ ਮੌਜੂਦ ਹਾਂ ਸਰਾਏ ਅਲਮਗੀਰ ਸ਼ਹਿਰ ਵਿੱਚ ਅੱਜ ਮੈਂ ਤੁਸਾਂ ਵਾਸਤੇ ਸਰਾਏ ਅਲਮਗੀਰ ਬਾਜ਼ਾਰ ਦੀ ਵੀਡੀਓ ਲੈ ਕੇ ਆਇਆ ਇਸ ਟਾਈਮ ਮੈਂ ਖੜਾ ਜੀ ਟੀ ਰੋਡ ਦੇ ਤੁਸਾਂ ਕੀ ਪਿੱਛੇ ਚੌਕ ਨਜ਼ਰ ਆ ਰਹੀ ਹੈ ਇਸ ਵੀਡੀਓ 'ਚ ਅੱਗੇ ਜੁਲ ਕੇ ਮੈਂ ਤੁਸਾਂ ਕੀ ਸਰਾਏ ਅਲਮਗੀਰ ਦੀਆਂ ਜਿਹੜੀਆਂ ਮਸ਼ਹੂਰ ਦੁਕਾਨਾਂ ਨੇ ਜਾਂ ਮਸ਼ਹੂਰ ਜਗ੍ਹਾ ਨਾ ਉਹ ਵੀ ਇਸ ਵੀਡੀਓ 'ਚ ਮੈਂ ਤੁਸਾਂ ਕੀ ਦੱਸਾਂਗਾ ਅਤੇ ਮੈਂ ਇੱਥੇ ਆ ਕੇ ਕੁਛ ਡਰੋਨ ਨੇ ਕਲਿੱਪ ਬਣਾਏ ਸੀ ਤੁਸੀਂ ਉਹ ਡਰੋਨ ਨੇ ਕਲਿੱਪ ਤੱਕੋ ਮਿਲਨੇ ਆ ਦੁਬਾਰਾ ਇਸ ਵੀਡੀਓ ਵਿੱਚ ਸਰਾਏ ਅਲਮਗੀਰ ਬਾਜ਼ਾਰਾਂ ਵਿੱਚ ਤੁਸਾਂ ਨਾਲ ਜਜ਼ਾਕ ਅੱਲਾ ਖਾਰੀਆਂ ਵਾਲੇ ਪਾਸੇ ਆਵੋ ਤਾਂ ਇਹ ਸਭ ਤੋਂ ਪਹਿਲਾਂ ਸਰਾਏ ਅਲਮਗੀਰ ਬਾਜ਼ਾਰ ਜਦੋਂ ਸ਼ੁਰੂ ਹੋਣਾ ਇਹ ਸਾਹਮਣੇ ਮਾਰਕੀਟ ਬਣੀ ਹੈ ਇਹ ਮਾਰਕੀਟ ਹੁਣ ਹੀ ਬਣੀ ਹੈ ਪਹਿਲਾਂ ਕੋਈ ਨਹੀਂ ਸੀ ਹੋਣੀ ਇਸਕੀ ਥੋੜ੍ਹੇ ਹੀ ਸਾਲ ਹੋਏ ਬਣੇ ਹੈ ਇੱਥੋਂ ਸਰਾਏ ਅਲਮਗੀਰ ਬਾਜ਼ਾਰ ਦੀ ਸ਼ੁਰੂਆਤ ਹੋਣੀ ਹੈ ਅਗਰ ਤੁਸੀਂ ਖਾਰੀਆਂ ਵਾਲੀ ਸਾਇਰ ਤਾਂ ਆਵੋ ਜੀ ਟੀ ਰੋਡ ਪਰ ਹੈ ਤੁਸੀਂ ਅੱਗੇ ਤੱਕੀ ਉਹ ਮਜ਼ੀਦ ਤੁਸਾਂਗੀ ਦੱਸਦੇ ਹਾਂ ਅੱਗੇ ਬੈਂਕ ਹੈ ਉਸ ਤੋਂ ਅੱਗੇ ਅਜਵਾ ਬੇਕਰਸ ਐਂਡ ਸਵੀਟ ਅਤੇ ਜਨਾਬ ਸਰਾਏ ਅਲਮਗੀਰ ਨੀ ਜਿਹੜੀ ਮਸ਼ਹੂਰ ਦੁਕਾਨ ਹੈ ਫੈਸ਼ਨ ਸਿਟੀ ਹੈ ਅੱਗੇ ਇਲੈਕਟ੍ਰੋਨਿਕਸ ਦੀ ਦੁਕਾਨ ਹੈ ਅੱਗੇ ਤੁਸੀਂ ਅੱਗੇ ਇੱਕ ਹੋਰ ਬੇਕਰ ਜਾਂ ਗੌਰਮੈਂਟ ਵਾਲਿਆਂ ਨੇ ਅੱਗੇ ਫਿਰ ਬੈਂਕ ਆ ਜਾਣੇ ਨੇ ਠੀਕ ਹੈ ਰੋਡ ਤੁਸਾਂ ਜੀ ਜਨਾਬ ਕੈਮਰਾਮੈਨ ਸਾਹਿਬ ਦੱਸਣ ਗਿਆ ਰੋਡ ਅੰਦਰ ਜਾਣੀ ਹੈ ਸਰਵਿਸ ਰੋਡ ਹੈ
ਕੱਚੀ ਰੋਡ ਹੈ ਜੀ, ਜੇਲਮ ਵਾਲੇ ਪਾਸੋਂ ਆ ਰਹੀ ਹੈ ਅਤੇ ਇੱਧਰ ਠਾਣੀਆਂ ਵਾਲੇ ਪਾਸੇ ਜਾਣੀ ਹੈ ਵੀ ਅਤੇ ਸਰਾਏ ਆਲਮਗੀਰ ਬਾਜ਼ਾਰ ਵਾਲੇ ਇੱਥੇ ਮੈਂ ਖੜ੍ਹਾ ਸਾਂ ਅਤੇ ਇਹ ਸਾਹਮਣਾ ਜਨਾਬ ਮਾਡਰਨ ਬਾਜ਼ਾਰ ਬਣਨਾ ਪਿਆ, ਦੁਕਾਨਾਂ ਵਗੈਰਾ ਬਣਨੀਆਂ ਪਈਆਂ, ਦੁਕਾਨਾਂ ਤਕਰੀਬਨ ਤਿਆਰ ਹਨ ਪਰ ਲੈ ਮੇਰਾ ਖਿਆਲ ਹੈ ਅਜੇ ਬਾਜ਼ਾਰ ਖਾਲੀ ਹੈ, ਬੰਦ ਹੈ, ਬੁਕਿੰਗ ਹੈ। ਇਹ ਸਰਾਏ ਆਲਮਗੀਰ ਦਾ ਮਾਡਰਨ ਬਾਜ਼ਾਰ ਹੈ। ਪਾਸੋਂ ਆਵੋ ਨਾ, ਸਭ ਤੋਂ ਪਹਿਲਾਂ ਇਹ ਬੱਸਾਂ ਅੱਡਾ ਸਰਾਏ ਆਲਮਗੀਰ ਬੱਸਾਂ ਅੱਡਾ, ਇੱਥੋਂ ਸਰਾਏ ਆਲਮਗੀਰ ਬਾਜ਼ਾਰ ਦੀ ਸ਼ੁਰੂਆਤ ਹੋਣੀ ਹੈ ਅਤੇ ਸਾਹਮਣੇ ਹੰਗੀ ਦੁਕਾਨਾਂ ਨਜ਼ਰ ਆ ਰਹੀਆਂ। ਉਸ ਨਾਲ ਦੁਕਾਨਾਂ ਵਾਲੇ ਪਾਸੇ ਕੈਮਰਾ ਮਾਰੋ ਜੀ ਅਤੇ ਇਹ ਸਾਹਮਣੇ ਜਨਾਬ ਸਰਾਏ ਆਲਮਗੀਰ ਦਾ ਬਾਜ਼ਾਰ ਹੈ, ਮੇਨ ਮਰਕਜ਼ ਜਿਹੜਾ ਹੈ ਬਾਜ਼ਾਰ। ਹੰਗੀ ਦੁਕਾਨਾਂ ਨਜ਼ਰ ਆ ਰਹੀਆਂ ਉਸ ਨਾਲ ਅਤੇ ਰਸ਼ ਤਾਂ ਉਸ ਹਿਸਾਬ ਪੈਦਾ ਕੋਈ ਨਹੀਂ ਕਿਉਂਕਿ ਸੁਬਹ ਦਾ ਟਾਈਮ ਹੈ ਅਤੇ ਰਸ਼ ਕਾਫੀ ਕੰਮ ਹੈ ਬਾਜ਼ਾਰਾਂ ਵਿੱਚ। ਅੱਗੇ ਜਨਾਬ ਰਿਕਸ਼ਿਆਂ ਵਾਲੇ ਖਲਤੇ ਨੇ, ਜਿਹੜੀਆਂ ਇੱਥੇ ਬੰਦੇ ਆ ਉਹਨੇ ਲੋਕਲ ਸਵਾਰੀਆਂ ਉਹਨਾਂ ਦੀ ਰਿਕਸ਼ਿਆਂ ਵਾਲੇ ਪਿੱਕ ਐਂਡ ਡਰਾਪ ਕਰਨੇ ਨੇ। ਅੱਗੇ ਇਲੈਕਟ੍ਰੋਨਿਕਸ ਦੀ ਦੁਕਾਨ ਹੈ ਸਾਹਮਣੇ, ਕੱਪੜੇ ਦੀਆਂ ਦੁਕਾਨਾਂ ਨੇ। ਇਹ ਸਾਹਮਣੇ ਫ੍ਰੀ ਮਾਲ ਹੈ, ਇਹ ਸਰਾਏ ਆਲਮਗੀਰ ਨਾਲ ਜਿਹੜਾ ਸਭ ਤੋਂ ਮਸਰੂਫ ਅਤੇ ਮਸ਼ਹੂਰ ਪਲਾਜ਼ਾ ਹੈ ਕਰੀਮ ਮਾਲ। ਸ਼ਾਇਦ ਹੀ ਕੋਈ ਬੰਦਾ ਹੋਵੇ ਜਿਸ ਇਸ ਪਲਾਜ਼ੇ ਦੀ ਸ਼ਾਪਿੰਗ ਨਾ ਕੀਤੀ ਹੋਵੇ। ਬਾਕੀ ਜਨਾਬ ਅੱਗੇ ਤੱਕੋ ਤੁਸੀਂ, ਇਹ ਖੁਸ਼ਕ ਮੇਵਿਆਂ ਨੇ ਜਨਾਬ ਗੱਡੀ ਖਲਤੀ ਹੈ, ਸਬਜ਼ੀਆਂ ਨੇ, ਫਰੂਟ ਨੇ, ਰੇਹੜੀਆਂ ਨੇ। ਸਰਾਏ ਆਲਮਗੀਰ ਨਾਲ ਰਕਸ਼ਾ ਸਟੈਂਡ ਹੈ ਜੀ ਇਹ। ਇਹ ਸਾਹਮਣੇ ਮੈਂ ਵੀ ਕੈਮਰਾ ਮਾਰਿਆ, ਇਹ ਜਿਹੜੀ ਸਰਾਏ ਆਲਮਗੀਰ ਅੰਦਰ ਸ਼ਹਿਰ ਦੇ ਅੰਦਰ ਜਾਣੀ ਹੈ, ਤੁਸੀਂ ਬਾਅਦ ਵਿੱਚ ਤੁਸੀਂ ਗਲੀ ਨੂੰ ਵੀ ਸੈਰ ਕਰਾਉਣੀ ਹੈ। ਜਿਹੜਾ ਬਾਜ਼ਾਰ ਨੇ ਇੱਕ ਸਾਈਡ ਨਾਲ ਫਰੰਟ ਹੈ ਸਰਾਏ ਆਲਮਗੀਰ ਬਾਜ਼ਾਰ ਨਾਲ, ਇਹ ਛੋਟੀਆਂ ਗੱਡੀਆਂ ਜਿਹੜੀਆਂ ਨਾ ਆਈ ਐੱਸ ਵਗੈਰਾ ਟੋਟੇ ਵਗੈਰਾ ਇਹ ਉਹਨਾਂ ਨਾਲ ਅੱਡਾ ਹੈ, ਇੱਥੋਂ ਗੱਡੀਆਂ ਜਾਣੀਆਂ ਨੇ ਦੂਸਰੇ ਸ਼ਹਿਰਾਂ ਵਿੱਚ। ਇਹ ਜੀ ਟੀ ਰੋਡ ਖਾਰੀਆਂ ਦੀ ਸਾਈਡ ਤੋਂ ਆਉਣੀ ਹੈ, ਲਾਹੌਰ ਤੋਂ ਆਉਣੀ ਹੈ ਔਰ ਸਿੱਧੀ ਅੱਗੇ ਪਿੰਡੀ ਇਸਲਾਮਾਬਾਦ ਵਾਲੀ ਸਾਈਡ ਤੋਂ ਜਾਣੀ ਹੈ। ਇਸ ਸਾਈਡ ਦੇ ਸਾਹਮਣੇ ਗੱਡੀਆਂ ਖਲਤੀਆਂ ਨੇ, ਟਰੱਕ ਵਗੈਰਾ, ਬੱਸਾਂ, ਟੋਟੇ ਵਗੈਰਾ ਖਲਤੇ ਨੇ। ਬੁਕਿੰਗ ਤਾਂ ਅਗਰ ਲੋਕਾਂ ਦੀ ਚਾਹੀਦੀਆਂ ਹੋਣ ਤਾਂ ਇੱਥੋਂ ਗੱਡੀਆਂ ਜਨਾਬ ਉਹ ਰੈਂਟ 'ਤੇ ਲੈ ਲੈਣੇ ਨੇ। ਇਹ ਸਾਹਮਣੇ ਕਾਨੀਆਂ ਨੇ ਬਣੇ ਜਨਾਬ, ਇੱਥੋਂ ਦੀ ਮੂਹਰੀ ਵਗੈਰਾ ਨਜ਼ਰ ਆ ਰਹੀ, ਉਸ ਚਿੱਕਾਂ ਬਣੀਆਂ ਨੇ, ਹੋਰ ਵੀ ਕਾਫੀ ਚੀਜ਼ਾਂ ਨੇ ਕਾਨੀਆਂ ਦੀਆਂ ਬਣੀਆਂ, ਸ਼ੋਪੀਸ ਨੇ। ਸਰਾਏ ਆਲਮਗੀਰ ਵਿੱਚ ਸਭ ਤੋਂ ਜ਼ਿਆਦਾ ਇਹ ਚੀਜ਼ਾਂ ਬਣਾਉਣੀਆਂ ਨੇ, ਇੱਥੇ ਸਰਾਏ ਆਲਮਗੀਰ ਵੀ ਮਸ਼ਹੂਰ ਹਨ।
ਹੁਣ ਤਾਂ ਸ਼ਹਿਰ ਕਾਫੀ ਬੜਾ ਹੋਣਾ ਜਾਣਾ ਹੈ। ਹੁਣ ਤਕਰੀਬਨ ਜੇਲਮਨੀ ਅਤੇ ਸਰਾਇ ਅਲਮਗੀਰ ਦੀਆਂ ਦੂਤਾਂ ਆਪਸ ਮਿਲੀਆਂ ਜਾਣੀਆਂ ਨੇ, ਕਿਉਂਕਿ ਅੱਗੇ ਜਾਓ ਤਾਂ ਅੱਗੇ ਟੋਲ ਪਲਾਜ਼ਾ ਆ ਜਾਣਾ, ਉਸ ਤੋਂ ਅੱਗੇ ਜੇਲਮ ਸ਼ੁਰੂ ਹੋਣਾ ਹੈ, ਉਸ ਤੋਂ ਪਿੱਛੇ ਜਿਹੜਾ ਉਹ ਸਾਰਾ ਸਰਾਇ ਅਲਮਗੀਰ ਬਾਜ਼ਾਰ ਹੈ, ਤੁਸੀਂ ਕੀ ਨਜ਼ਰ ਆ ਰਹੀਆਂ ਸਰ ਪਰਿੰਦਿਆਂ ਨੇ ਸਹੀ ਪਿੰਜਰਾ ਵਗੈਰਾ ਸਿੱਟ ਗਏ ਆ। ਇਹ ਮੋਟਰਸਾਈਕਲਾਂ ਦਾ ਸ਼ੋਰੂਮ ਹੈ। ਇਹ ਜੀ ਅੱਗੇ ਗੱਡੀਆਂ ਦਾ ਸ਼ੋਰੂਮ ਹੈ। ਹੁਣ ਸਰਾਇ ਅਲਮਗੀਰ ਬਾਜ਼ਾਰ ਕਾਫੀ ਬੜਾ ਹੋ ਚੁੱਕਿਆ ਵਕਤ ਨਾਲ ਨਾਲ। ਇਹ ਵੀ ਇਹ ਕਾਫੀ ਪੁਰਾਣਾ ਸ਼ਹਿਰ ਹੈ, ਇਹ ਤਕਰੀਬਨ ਪਾਕਿਸਤਾਨ ਬਣਨੇ ਤੋਂ ਪਹਿਲਾਂ ਦਾ ਸ਼ਹਿਰ ਹੈ ਸਰਾਇ ਅਲਮਗੀਰ।